ਸਤਿ ਸ਼੍ਰੀ ਅਕਾਲ ਅਦਾਬ ਫਰੈਂਡਸ, ਮੈਂ ਤੁਹਾਡਾ ਆਪਣਾ ਛੋਟਾ ਭਰਾ ਰਾਜ ਮਹਿਰਾ। ਸੋ ਅੱਜ ਤੁਹਾਨੂੰ ਲੈ ਕੇ ਜਾਂਦੇ ਅਸੀਂ ਦੁਬਈ ਐਕਸਪੋ 2020 ਦੇ ਵਿੱਚ, ਮਿਲਦੇ ਹਾਂ ਅਸੀਂ ਉੱਥੇ। ਲਵ ਯੂ, ਠੀਕ ਹੈ, ਬਾਏ। ਲਓ ਜੀ, ਆਪਾਂ ਚੱਲੇ ਹਾਂ ਦੁਬਈ ਐਕਸਪੋ 2020 ਦੇ ਵਿੱਚ ਅਤੇ ਜਾ ਰਹੇ ਹਾਂ। ਰਸਤੇ ਦੇ ਵਿੱਚ ਲੁੱਲੂ ਹਾਈਪਰ ਮਾਰਕੀਟ ਹੈ, ਥੋੜ੍ਹਾ ਜਿਹਾ ਤੁਹਾਨੂੰ ਇੱਥੇ ਦਾ ਵਿਊ ਚੈੱਕ ਕਰਵਾਉਂਦੇ ਹਾਂ। ਬਹੁਤ ਹੀ ਘੈਂਟ ਮਾਰਕੀਟ ਹੈ ਇੱਥੇ, ਤੁਹਾਨੂੰ ਹਰ ਤਰ੍ਹਾਂ ਦੀ ਗਰੋਸਰੀ ਵਗੈਰਾ, ਕੱਪੜੇ ਦੀ ਆਈਟਮ ਵਗੈਰਾ ਮਿਲ ਜਾਂਦੀ ਹੈ। ਅਤੇ ਇਹ ਹੈਗੀ ਤੁਹਾਡੇ ਅਲਬਰ ਸ਼ਾਹ 1 ਨੀਅਰ ਮਾਲ ਆਫ ਐਮਰੇਟਸ। ਅਤੇ ਆਪਾਂ ਅੱਜ ਜਿਹੜੀ ਮੈਟਰੋ ਫੜਨੀ ਹੈ ਉਹ ਹੈਗੀ ਮਾਲ ਆਫ ਐਮਰੇਟਸ ਤੋਂ ਅਤੇ ਦੁਬਈ ਐਕਸਪੋ। ਲਓ ਜੀ, ਆਪਾਂ ਪਹੁੰਚ ਗਏ ਹਾਂ ਮਾਲ ਆਫ ਐਮਰੇਟਸ, ਇੱਥੋਂ ਆਪਾਂ ਮੈਟਰੋ ਪਕੜਾਂਗੇ ਅਤੇ ਜਾਵਾਂਗੇ ਦੁਬਈ ਐਕਸਪੋ 2020 ਦੇ ਵਿੱਚ। ਸਟੇਸ਼ਨ 'ਤੇ ਦਿੱਲੀ 'ਤੇ ਮੈਂ ਜ਼ਰੂਰ ਇੰਨਾ ਰਸ਼ ਦੇਖਿਆ ਸੀ, ਬਟ ਪਹਿਲੀ ਵਾਰ ਦੁਬਈ ਦੇ ਵਿੱਚ ਇੰਨਾ ਰਸ਼ ਦੇਖ ਰਿਹਾ। ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਰਸ਼ ਹੈ, ਬਹੁਤ ਜ਼ਿਆਦਾ ਕਰਾਊਡ ਹੈ ਇੱਥੇ। ਕਿਆ ਲੱਗ ਰਿਹਾ ਜੀ ਇੱਥੇ, ਜਿੱਦਾਂ ਮੈਂ ਦੁਬਈ ਦੇ ਵਿੱਚ ਨਹੀਂ, ਇੰਡੀਆ ਦੇ ਵਿੱਚ ਦਿੱਲੀ ਦੇ ਵਿੱਚ ਸਫ਼ਰ ਕਰ ਰਿਹਾ ਹਾਂ ਅਤੇ ਬਹੁਤ ਹੀ ਜ਼ਿਆਦਾ ਕਰਾਊਡ ਹੈ ਇੱਥੇ। ਸੋ ਅਸੀਂ ਆਪਣੇ ਰਸਤੇ ਵੱਲ ਵੱਧ ਰਹੇ ਹਾਂ। ਕਰਾਊਡ ਕਰਾਊਡ ਹਬੀਬੀ ਲੋ ਜੀ, ਆਪਾਂ ਐਂਟਰ ਹੋ ਚੁੱਕੇ ਹਾਂ ਇਸ ਟਾਈਮ ਦੁਬਈ ਐਕਸਪੋ 2020 ਦੇ ਵਿੱਚ। ਸੋ ਤੁਹਾਡੇ ਨਾਲ ਬਣੇ ਰਹਿੰਦੇ ਹਾਂ ਲਾਈਵ, ਮੇਰੇ ਨਾਲ ਜੁੜੇ ਰਹੀਓ ਸਾਰੇ ਜਾਣੇ। ਸੋ ਸਾਰੇ ਜਾਣੇ ਵੀਡੀਓ ਨੂੰ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰਨਾ ਕਿੱਦਾਂ ਲੱਗੀ ਤੁਹਾਨੂੰ ਵੀਡੀਓ, ਮੇਰਾ ਫਸਟ ਇਹ। ਬਹੁਤ ਬਹੁਤ ਵੈਲਕਮ ਜੀ ਤੁਹਾਡਾ, ਆਪਾਂ ਪਹੁੰਚ ਚੁੱਕੇ ਹਾਂ, ਵੀ ਹੈਵ ਰੀਚ ਔਨ ਐਕਸਪੋ 2020। ਓ ਟੂ ਮੱਚ ਗੁੱਡ ਯਾਰ, ਬਹੁਤ ਜ਼ਿਆਦਾ ਜਿੰਨਾ ਸੋਚਿਆ ਸੀ ਉਦੋਂ ਵੱਧ ਕੇ। ਬਹੁਤ ਵਧੀਆ ਮਾਹੌਲ ਹੈ, ਬਹੁਤ ਵਧੀਆ ਇਹਨਾਂ ਨੇ ਸਾਰਾ ਮੈਂਟੇਨ ਕੀਤਾ ਹੋਇਆ ਵਾ, ਇੰਨੀ ਪਾਪੂਲੇਸ਼ਨ ਨੂੰ ਮੈਂਟੇਨ ਕੀਤਾ ਹੋਇਆ ਜਿਹੜੇ ਔਨ ਦੀ ਸਪੋਟ ਇੱਥੇ ਪਹੁੰਚੇ ਹੋਏ ਆ। ਸੋ ਤੁਸੀਂ ਦੇਖ ਸਕਦੇ ਹੋ ਜਿੱਦਾਂ, ਓਹ ਟੂ ਗੁੱਡ ਬ੍ਰਦਰ, ਟੂ ਗੁੱਡ, ਓ ਮਾਈ ਗਾਡ, ਐਕਸਪੋ 2020 ਦੁਬਈ ਮੇਰੀ ਜਾਨ। ਦੁਬਈ ਮੇਰੀ ਜਾਨ, ਦੁਬਈ ਹਬੀਬੀ। ਲਓ ਜੀ, ਅਸੀਂ ਦੁਬਈ ਐਕਸਪੋ ਦੇ ਵਿੱਚ ਐਂਟਰ ਹੋ ਗਏ ਹਾਂ। ਸੋ ਜਿੱਦਾਂ ਤੁਸੀਂ ਦੇਖ ਸਕਦੇ ਹੋ ਆਪਾਂ ਐਂਟਰ ਕਰ ਚੁੱਕੇ ਹਾਂ ਅਤੇ ਬਹੁਤ ਹੀ ਘੈਂਟ ਮਾਹੌਲ ਹੈ ਇੱਥੇ। ਸੋ ਸਭ ਤੋਂ ਪਹਿਲਾਂ ਜਿਹੜਾ ਸਟਾਰਟਿੰਗ ਪਵੇਲੀਅਨ ਆਉਂਦਾ ਇੱਥੇ ਆਸਟ੍ਰੇਲੀਆ ਦਾ, ਮੈਂ ਤੁਹਾਨੂੰ ਜਿੱਦਾਂ ਦਿਖਾਉਣ ਦੀ ਕੋਸ਼ਿਸ਼ ਕਰਦਾ ਵਾਂ, ਆਸਟ੍ਰੇਲੀਆ ਦਾ ਪਵੇਲੀਅਨ ਜੀ। ਉਦੋਂ ਬਾਅਦ ਗਾਂਹ ਦੀ ਗਾਂਹ ਫਿਰ ਸਾਰੇ ਕੰਟਰੀ ਦੇ ਪਵੇਲੀਅਨ ਹੋਣਗੇ ਇੱਥੇ ਅਤੇ ਬਣੇ ਰਹੋ ਮੇਰੇ ਨਾਲ, ਮੈਂ ਤੁਹਾਨੂੰ ਦਿਖਾਊਂਗਾ। ਬਹੁਤ ਘੈਂਟ ਮਾਹੌਲ ਹੈ ਯਾਰ, ਮੈਂ ਕਸਮ ਨਾਲ ਇੰਡੀਆ ਦੇ ਵਿੱਚ ਇੱਦਾਂ ਦਾ ਕੁਛ ਨਹੀਂ ਦੇਖਿਆ, ਬਹੁਤ ਘੈਂਟ ਮਾਹੌਲ ਹੈ ਜੀ। ਹੁਣ ਅਸੀਂ ਆਏ ਹਾਂ ਅਜ਼ਮਾਨ ਦੇ ਪਵੇਲੀਅਨ ਦੇ ਵਿੱਚ ਅਤੇ ਇੱਥੇ ਅਜ਼ਮਾਨ ਦਾ ਸਾਰਾ ਉਹਨਾਂ ਨੇ ਦਿਖਾਇਆ ਹੋਇਆ ਵਾ, ਅਜ਼ਮਾਨ ਦੀ ਜੋ ਨੈਸ਼ਨੈਲਿਟੀ ਆ ਉੱਥੋਂ ਦਾ ਇਤਿਹਾਸ ਇਹਨਾਂ ਨੇ ਦਿਖਾਇਆ ਹੋਇਆ ਇਹਦੇ ਵਿੱਚ, ਵੀਡੀਓ ਦੇ ਵਿੱਚ। ਸੋ ਜਿੱਦਾਂ ਤੁਸੀਂ ਦੇਖ ਸਕਦੇ ਹੋ ਇੱਥੇ ਵੀਡੀਓ ਚੱਲ ਰਹੀ ਹੈ, ਇਹਨਾਂ ਨੇ ਆਪਣੇ ਅਜ਼ਮਾਨ ਦਾ ਜੋ ਵੀ ਹੈ ਸਾਰਾ ਇਹਦੇ ਵਿੱਚ ਦਰਸਾਇਆ ਹੋਇਆ। ਇਹਨਾਂ ਤਸਵੀਰਾਂ ਦੇ ਵਿੱਚ ਇਹਨਾਂ ਨੇ ਆਪਣਾ ਅਜ਼ਮਾਨ ਕਿੱਦਾਂ ਬਣਿਆ, ਕਿੱਥੋਂ ਸਟਾਰਟ ਹੋਇਆ, ਉਹ ਸਾਰਾ ਇਹਨਾਂ ਨੇ ਆਪਣਾ ਕਲਚਰ ਦਿਖਾਇਆ ਹੋਇਆ। Toma, bebê!
ਮੀਟਿੰਗ ਦਾ ਦੋਸਤੋ ਅਸੀਂ ਹੁਣ ਐਗਜ਼ਿਟ ਕਰ ਰਹੇ ਹਾਂ ਐਕਸਪੋ 2020 ਬਾਏ ਬਾਏ ਕਹਿ ਰਹੇ ਹਾਂ ਇਹਨੂੰ ਅਤੇ ਵਧੀਆ ਸੀ ਮਾਹੌਲ ਅੱਛਾ ਸੀ ਓਵਰਆਲ ਬਟ ਇਕੱਲਾ ਸੀਗਾ ਮੈਂ ਜ਼ਿਆਦਾ ਇੰਜੋਇਮੈਂਟ ਨਹੀਂ ਕਰ ਪਾਇਆ ਕੋਈ ਗੱਲ ਨਹੀਂ ਨੈਕਸਟ ਟਾਈਮ ਜੇ ਵੀਡੀਓ ਬਣਾਵਾਂਗੇ ਨਾਲ ਦੋ ਚਾਰ ਫਰੈਂਡਸ ਨਾਲ ਜ਼ਰੂਰ ਬਣਾਵਾਂਗੇ ਓਕੇ ਬਾਏ ਟੇਕ ਕੇਅਰ ਸਾਰਿਆਂ ਨੂੰ